Ut bandhan anek baar sarb kala samrath dolan te फिरत फिरत प्रभ आया परियातो शरणाए नानक की प्रभ बेनती पग अपनी पगती लाए मैं ताण दुख सुख तुझ ही पा निमाण्यों के मान सतगुरु आनंद गुणी निधान गुरु गरीबन वाज गरीबन वाज गरीबन वाज जियो सब मंगते सब मंगते तू दाता सब मंगते तू दाता सब मंगते देवन हार एको देवन हार सब मंगते तू दाता सब मंगते एको देवन हार एको देवन हार एको देवन हार।
ਮਾਇਆ ਨਾ
प्यार माया नाल प्यार एक नानो तुद एवे पावना माया नाल प्यार माया नाल एक नानो तुद एवें पावंदा माया नाल प्यार माया नाल प्यार इको देवण हा इको दे सब मंगते तू दाता सब मंगते तू दाता इको देवण हा इको देवण सब मंगते तू दाता सब मंगते तू दाता शब्द सलाहिए अंतर प्रेम प्यार अंतर प्रेम प्यार गुर के शब्द सलाहिए अंतर प्रेम प्यार शब्द सलाहिए अंतर प्रेम प्यार अंतर प्रेम प्यार इको देवण हा इको देवण देवण हा एको देवण हा सब मंगते तू दाता सब मंग
मांगते सब मांगते तू दाता। विण प्रीति भगत न हो वई, विण सतगुर न लगे प्यार। विण सतगुर न लगे प्यार, विण प्रीति भगत न हो वई, विण सतगुर न लगे प्यार। वेण सतगुर न लगे प्यार। वेण प्रीति भगत न हो वई, विण सतगुर न लगे प्यार। विण सतगुर न लगे प्यार, इको देवन हार, इको देवन देवण हार, एको देवण हार। सब मांगते तू दाता। सब मांगते तू दाता। सब तुद सेव ने एक टाडी करे पुकार, एक टाडी करे पुकार। तू प्रभ सब तुद सेव ने, तू प्रभ सब तुद सेव ने, एक टाडी करे पुकार, एक टाडी करे पुकार। तू प्रभ सब तुद सेव दे एक टाडी करे पुकार, एक टाडी करे पुकार। इको देवन हार, इको देवन हार, इको देवन हार, इको देवन हार। सब मांगते तू दाता। सब मांगते तू दाता, तू
दाता हाँ तू दाता। देह दान संतोखिया, देह दान संतोखिया, सच्चा नाम मिले आधार, सच्चा नाम मिले आधार। देह दान संतोखिया, सच्चा नाम मिले आधार, सच्चा नाम मिले आधार। विण तुद होर जे मंगना, विण तुद होर जे मंगना, सिर दुखां दे दुख देह नाम संतोखिया, देह नाम संतोखिया, उतरे मन की भूख, उतरे मन की भूख। देह दान संतोखिया, सच्चा नाम मिले आधार, सच्चा नाम मिले आधार, सच्चा नाम मिले आधार, सच्चा नाम मिले आधार। एको देवन हार, एको देवन हार, एको देवन हार, एको देवन हार। सब मंगते, सब मंगते तू दाता, सब मंगते, सब मंगते तू दाता। अगम अगोचर तू तनी, सच्चा अलख अपार, सच्चा अलख अपार। अगम अगोचर तू तनी, सच्चा अलख अपार, सच्चा अलख अपार। एको देवन हार, एको देवन हार, एको देवन हार, एको देवन हार। सब मंगते, सब मंगते तू दाता, सब मंगते, सब मंगते तू दाता।
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਨਮੋਲ ਬਾਣੀ। ਸਾਡੇ ਹਿਰਦੇ ਨੂੰ ਪੱਕਾ ਕਰਨ ਲਈ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਣ ਹਾਰ, ਦੇਂਦੇ ਤੋਟ ਰਾਵੀ ਅਗਨਤ ਭਰੇ ਭੰਡਾਰ। ਉਸ ਮਾਲਕ ਦੇ ਖਜ਼ਾਨੇ ਇਤਨੇ ਭੰਡਾਰਾਂ ਦੇ ਨਾਲ ਭਰੇ ਹੋਏ ਹਨ, ਉਹ ਦੇਂਦੇ ਹੋਏ ਥੱਕਦਾ ਨਹੀਂ ਹੈ ਅਤੇ ਨਾ ਹੀ ਉਸਦੇ ਖਜ਼ਾਨੇ ਕਦੀ ਖਤਮ ਹੁੰਦੇ ਹਨ, ਉਹ ਦੇ ਹੀ ਜਾ ਰਿਹਾ ਹੈ। ਅਤੇ ਇਨਸਾਨ ਦੀ ਅਵਸਥਾ, ਉਹ ਲੈਂਦਾ ਆ ਰਿਹਾ ਹੈ ਅਤੇ ਉਸਦੇ ਖਜ਼ਾਨੇ ਕਦੀ ਭਰਦੇ ਨਹੀਂ, ਉਹ ਹਰ ਵੇਲੇ ਹੀ ਮੰਗਦਾ ਰਹਿੰਦਾ ਹੈ, ਉਸਦੀ ਭੁੱਖ ਕਦੀ ਖਤਮ ਨਹੀਂ ਹੁੰਦੀ ਹੈ। ਪਰ ਦੇਵਣ ਵਾਲਾ ਇੱਕ ਉਹ ਨਿਰੰਕਾਰ ਸਤਿਗੁਰੂ ਮਾਲਕ ਪਾਰ ਬ੍ਰਹਮ ਪਰਮੇਸ਼ਰ ਹੈ, ਕੋਈ ਹੋਰ ਦੂਜਾ ਕਿਸੇ ਨੂੰ ਦੇ ਹੀ ਨਹੀਂ ਸਕਦਾ। ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੇ ਦੁੱਖ ਭਰਿਆ। ਇੱਕ ਸਤਿਗੁਰੂ ਹੀ ਹੈ ਜੋ ਆਪਣੇ ਦੁੱਖ ਨਹੀਂ ਦੱਸਦਾ, ਸਭ ਦੇ ਦੁੱਖ ਸੁਣਦਾ ਹੈ ਅਤੇ ਸਭ ਨੂੰ ਫਿਰ ਖੁਸ਼ੀਆਂ ਬਖਸ਼ਦਾ ਹੈ। ਇਨਸਾਨ ਦੇ ਹਿਰਦੇ 'ਚ ਆਉਂਦੀ ਹੈ ਕਿ ਫਲਾਣਾ ਰਿਸ਼ਤੇਦਾਰ, ਫਲਾਣਾ ਅਫਸਰ, ਫਲਾਣਾ ਦੋਸਤ ਮੇਰਾ ਭਲਾ ਕਰੇਗਾ, ਮੈਂ ਉਸ ਕੋਲ ਜਾਵਾਂਗਾ। ਪਰ ਉਹ ਇੱਕ ਕੇਵਲ ਸਾਧਨ ਹੈ, ਮਾਧਿਅਮ ਹੈ, ਰਸਤਾ ਹੈ। ਉਹ ਤਾਂ ਹੀ ਹੈਲਪ ਕਰੇਗਾ ਜੇ ਸਤਿਗੁਰ ਦੀ ਕਿਰਪਾ ਹੋਏਗੀ। ਕਹਿੰਦੇ ਜਿਸ ਵਕਤ ਵੀ ਕੋਈ ਚੀਜ਼ ਦੀ ਲੋੜ ਹੋਵੇ, ਉੱਥੇ ਹੀ ਬੈਠ ਕੇ ਸਭ ਤੋਂ ਪਹਿਲੇ ਆਪਣੇ ਸਤਿਗੁਰਾਂ ਦੇ ਚਰਨ 'ਚ ਅਰਦਾਸ ਕਰੋ। ਇਹ ਮਾਲਕ, ਇਹ ਮੇਰੇ 'ਤੇ ਔਕੜ ਆਈ ਹੈ ਜਾਂ ਮੈਨੂੰ ਇਸ ਚੀਜ਼ ਦੀ ਲੋੜ ਹੈ, ਮੈਂ ਸੰਸਾਰ ਵਿੱਚ ਜਾਵਾਂਗਾ ਆਪਣੇ ਦੋਸਤਾਂ ਕੋਲ, ਰਿਸ਼ਤੇਦਾਰਾਂ ਕੋਲ, ਆਪਣੇ ਵੈਲ ਵਿਸ਼ਰਾਂ ਕੋਲ, ਪਰ ਕਿਰਪਾ ਆਪ ਜੀ ਕਰਨੀ, ਆਪ ਉਹਨਾਂ ਦੇ ਹਿਰਦੇ 'ਚ ਵਸਣਾ ਜੋ ਮੇਰੀ ਮਦਦ ਕਰ ਸਕਣ। ਨਹੀਂ ਤਾਂ ਜੋ ਬਾਣੀ ਦੀ ਇਹ ਤੂੰ ਕਹਿਣਾ ਕਿ ਜੋ ਸੁੱਖ ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੇ ਦੁੱਖ। ਜੇ ਅਸੀਂ ਡਾਇਰੈਕਟ ਚਲੇ ਜਾਵਾਂਗੇ ਤਾਂ ਇਨਸਾਨ ਦੀ ਇਹ ਅਵਸਥਾ ਹੈ, ਪਹਿਲੀ ਵਾਰ ਤਾਂ ਸੁਣ ਲਏਗਾ ਉਸਦੀ ਗੱਲ, ਪਰ ਜਦੋਂ ਉਸਨੂੰ ਪਤਾ ਚੱਲਦਾ ਹੈ ਕਿ ਕੁਝ ਮੰਗਣੇ ਆ ਗਿਆ ਹੈ ਤਾਂ ਉਸਦੇ ਮਨ ਵਿੱਚ ਉਸੀ ਵਕਤ ਹੀ ਸੋਚਦਾ ਹੈ ਕਿ ਜਲਦੀ ਚਲਾ ਜਾਏ। ਜੇ ਦੂਜੀ ਵਾਰੀ ਆ ਜਾਏ ਤਾਂ ਕੋਸ਼ਿਸ਼ ਕਰਦਾ ਹੈ ਸਾਈਡ ਤੋਂ ਹੀ ਹੋ ਜਾਵੇ, ਮੈਨੂੰ ਤਾਂ ਆਮਣਾ ਸਾਹਮਣਾ ਨਾ ਕਰਨਾ ਪਵੇ। ਇਹ ਇਨਸਾਨ ਦੀ ਫਿਤਰਤ ਹੈ। ਪਰ ਗੁਰੂ ਦੇ ਚਰਨ 'ਚ ਅਰਦਾਸ ਕਰਕੇ ਜਦੋਂ ਅਸੀਂ ਜਾਂਦੇ ਹਾਂ ਤਾਂ ਫਿਰ ਗੁਰੂ ਆਪਣੀ ਕਿਰਪਾ ਵਰਤਾਉਂਦਾ ਹੈ, ਫਿਰ ਉਹ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ। ਹਰ ਕੋਈ ਉਸ ਮਾਲਕ ਕੋਲ ਹੀ ਮੰਗ ਰਿਹਾ ਹੈ, ਕੋਈ ਵੀ ਹੋਵੇ। ਇੱਕ ਗਰੀਬ ਖੜ੍ਹਾ ਸੀ ਔਰੰਗਜ਼ੇਬ ਦੇ ਮਹਿਲ ਦੇ ਬਾਹਰ, ਕੋਈ ਸੂਫੀ ਫਕੀਰ ਸੀ, ਅਤੇ ਜਿਸ ਵਕਤ ਬੇਨਤੀ ਕੀਤੀ ਕਿ ਮੈਨੂੰ ਔਰੰਗਜ਼ੇਬ ਸੁਲਤਾਨ ਨਾਲ ਮਿਲਣਾ ਹੈ ਇੱਥੇ ਦੇ ਰਾਜਾ ਨਾਲ, ਅਤੇ ਉਹਨੇ ਕਹਿਣ ਲੱਗੇ ਵੀ ਉਹ ਨਮਾਜ਼ ਅਦਾ ਕਰ ਰਹੇ ਹਨ। ਉਸਨੂੰ ਪਤਾ ਸੀ ਕਿ ਇਹ ਦਾਨ ਦਿੰਦੇ ਹਨ, ਜਦੋਂ ਨਮਾਜ਼ ਖਤਮ ਅਦਾ ਕਰ ਰਹੇ ਸਨ। ਇਹ ਹੁਣ ਕੀ ਦੇਖਦਾ ਹੈ ਜਦੋਂ ਅੰਦਰ ਜਾਂਦਾ ਹੈ ਕਿ ਉਹ ਨਮਾਜ਼ ਅਦਾ ਕਰਕੇ ਅਤੇ ਉਸ ਅੱਲਾ ਦੇ ਕੋਲੋਂ ਅਰਦਾਸਾਂ ਸ਼ੁਰੂ ਕਰ ਦਿੰਦੇ ਹਨ।
ਅੱਲਾਹ ਅੱਗੇ ਇਬਾਦਤ ਕਰਕੇ ਫਿਰ ਆਪਣੀਆਂ ਫਰਿਆਦਾਂ ਕਰਦੇ ਹਨ ਅਤੇ ਇਹ ਫਕੀਰ ਉੱਥੇ ਹੀ ਵਾਪਸ ਮੁੜ ਕੇ ਬਾਹਰ ਨਿਕਲ ਜਾਂਦਾ ਹੈ, ਚਲਾ ਜਾਂਦਾ ਹੈ। ਜਿਸ ਵਕਤ ਨਮਾਜ਼ ਅਦਾ ਕਰਕੇ ਅਤੇ ਫਰਿਆਦ ਖਤਮ ਕਰਕੇ ਉਹ ਪੁੱਛਦੇ ਹਨ ਔਰੰਗਜ਼ੇਬ ਕਿ ਵੀ ਉਹ ਇੱਕ ਬੰਦਾ ਕੋਈ ਆਇਆ ਸੀ, ਉਹਨੇ ਕਹਿੰਦੇ ਨੇ ਹਾਂ ਆਇਆ ਸੀ, ਲੇਕਿਨ ਉਹ ਬਿਨਾਂ ਕੁਛ ਫਰਿਆਦ ਕੀਤੇ ਹੀ ਚਲਾ ਗਿਆ। ਕਹਿੰਦੇ ਨੇ ਉਸਨੂੰ ਬੁਲਾਓ, ਉਹ ਫਕੀਰ ਹੈ, ਕੁਝ ਮੰਗਣ ਆਇਆ ਹੋਏਗਾ ਅਤੇ ਸਾਡੇ ਕੋਲ ਕੋਈ ਖਾਲੀ ਨਹੀਂ ਜਾਏਗਾ, ਕੋਈ ਸੂਫੀ ਫਕੀਰ ਅਗਰ ਆਉਂਦਾ ਹੈ ਤਾਂ। ਵਾਪਸ ਜਦੋਂ ਬੁਲਾਉਣੇ ਗਏ ਤਾਂ ਉਹ ਕਹਿਣ ਲੱਗੇ ਜੀ ਨਹੀਂ ਮੇਰਾ ਕੰਮ ਹੋ ਗਿਆ ਹੈ, ਮੈਂ ਹੁਣ ਜਾ ਰਿਹਾ ਹਾਂ। ਕਹਿੰਦੇ ਨਹੀਂ ਬਾਦਸ਼ਾਹ ਦਾ ਹੁਕਮ ਹੈ, ਉਹ ਸੁਲਤਾਨ ਹੈ, ਉਸਨੇ ਕਿਹਾ ਹੈ ਤੁਸਾਂ ਆਉਣਾ ਹੈ। ਜਦੋਂ ਗਏ ਤਾਂ ਔਰੰਗਜ਼ੇਬ ਨੇ ਪੁੱਛਿਆ ਬਈ ਤੂੰ ਆਇਆ ਸੀ ਕਿਸ ਕੰਮ ਲਈ ਆਇਆ? ਦੇ ਮੈਂ ਜਿਸ ਕੰਮ ਲਈ ਆਇਆ ਮੇਰਾ ਕੰਮ ਹੋ ਗਿਆ ਹੈ। ਕਹਿੰਦੇ ਨੇ ਕਿਉਂਕਿ ਕਿਉਂ ਕੀ ਹੋ ਗਿਆ? ਕਹਿੰਦੇ ਨੇ ਤੇਰੇ ਅਤੇ ਮੇਰੇ 'ਚ ਕੋਈ ਫਰਕ ਵਾਲੀ ਗੱਲ ਹੈ ਨਹੀਂ, ਮੈਂ ਤਾਂ ਤੇਰੇ ਕੋਲ ਕੁਛ ਲੈਣ ਆਇਆ ਸੀ, ਕੁਛ ਮੰਗਣ ਆਇਆ ਸੀ, ਪਰ ਮੈਂ ਦੇਖਿਆ ਤੂੰ ਤਾਂ ਮੇਰੇ ਤੋਂ ਵੀ ਵੱਡਾ ਭਿਖਾਰੀ ਹੈ। ਮੈਂ ਤਾਂ ਤੇਰੇ ਕੋਲ ਕੁਝ ਵਸਤੂ ਮੰਗਦਾ, ਪਰ ਤੂੰ ਤਾਂ ਉਸ ਅੱਲਾਹ ਕੋਲ ਕਿੰਨਾ ਕੁਝ ਮੰਗ ਰਿਹਾ ਸੀ। ਅਸੀਂ ਸਾਰੇ ਹੀ ਭਿਖਾਰੀ ਹਾਂ, ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ, ਹਰ ਕੋਈ ਉਸ ਮਾਲਕ ਨਿਰੰਕਾਰ ਕੋਲ ਹੀ ਮੰਗ ਰਿਹਾ ਹੈ ਅਤੇ ਉਹ ਦੇ ਰਿਹਾ ਹੈ। ਅਗਮ ਅਗੋਚਰ ਤੂੰ ਤਣੀ, ਸੱਚਾ ਅਲਖ ਅਪਾਰ ਤੂੰ ਦਾਤਾ, ਸਭ ਮੰਗਤੇ ਇੱਕੋ ਦੇਵਣ ਹਾਂ। ਜਿੰਨੀ ਸੇਵਿਆ ਤਿੰਨੀ ਸੁਖ ਪਾਇਆ, ਗੁਰਮਤੀ ਵਿਚਾਰ। ਪਰ ਜਿਨ੍ਹਾਂ ਦੇ ਅੰਦਰ ਗੁਰੂ ਵਾਲੀ ਮਤ ਹੋਵੇ, ਤੇਰੀ ਦਰਬਾਰ ਦੀਆਂ ਹਾਜ਼ਰੀਆਂ ਹੋਵਣ, ਕਹਿੰਦੇ ਨੇ ਫਿਰ ਉਹ ਸੁਖ ਪ੍ਰਾਪਤ ਕਰਦੇ ਹਨ। ਜਿੰਨੀ ਸੇਵਿਆ ਤਿੰਨੀ ਸੁੱਖ ਪਾਇਆ, ਕਿਉਂਕਿ ਅਸੀਂ ਮੰਗਣਾ ਤਾਂ ਹੈ, ਕਿਉਂਕਿ ਸਾਡੀਆਂ ਲੋੜਾਂ ਹਨ, ਪਰ ਮੰਗਣਾ ਕਿਸ ਕੋਲ ਹੈ? ਆਪਣੇ ਮੁਰਸ਼ਦ ਕੋਲ, ਆਪਣੇ ਗੁਰੂ ਕੋਲ, ਆਪਣੇ ਮਾਲਕ ਕੋਲ। ਜਿਸ ਤਰ੍ਹਾਂ ਇੱਕ ਪੁੱਤਰ ਪਿਤਾ ਦੀ ਜਗ੍ਹਾ ਕਿਧਰ ਹੋਰ ਕੁਛ ਮੰਗਣੇ ਚਲੇ ਜਾਏ ਤਾਂ ਉਸ ਝਿੜਕ ਦਿੱਤਾ ਜਾਂਦਾ ਹੈ, ਸਤਿਕਾਰ ਨਹੀਂ ਮਿਲਦਾ। ਪਿਤਾ ਦੇ ਤਾਂ ਉਹ ਬੋਝੇ 'ਚ ਵੀ ਹੱਥ ਪਾ ਲਏ ਤਾਂ ਪਿਤਾ ਕੁਝ ਨਹੀਂ ਕਹਿੰਦਾ। ਅਸਾਂ ਨੇ ਵੀ ਜੋ ਕੁਝ ਪ੍ਰਾਪਤ ਕੀਤਾ ਹੈ ਅਤੇ ਜੋ ਕੁਛ ਵੀ ਅੱਗੇ ਕਰ ਸਕਦੇ ਹਾਂ, ਉਹ ਇਸੀ ਦਰਬਾਰ ਤੋਂ ਹੀ, ਆਪਣੇ ਮੁਰਸ਼ਦ ਤੋਂ ਹੀ ਪ੍ਰਾਪਤ ਕਰ ਸਕਦੇ ਹਾਂ। ਸਾਡਾ ਮੁਰਸ਼ਦ, ਸਾਡਾ ਸਤਿਗੁਰੂ ਸਾਹਿਬ ਕਮਾਲ, ਸਤਿਗੁਰੂ ਸੇਵਾ ਰਾਮ ਜੀ, ਜਿਹੜੇ ਹਾਲਤ ਦੇ ਸੁੱਖ ਵੀ ਬਖਸ਼ਦੇ ਹਨ ਅਤੇ ਪਲਤ ਦੇ ਸੁੱਖ ਵੀ ਬਖਸ਼ਦੇ ਹਨ। ਉਹਨਾਂ ਦੀ ਰਹਿਮਤਾਂ ਕਹਿਣੇ ਅਤੇ ਸੁਣਨੇ ਤੋਂ ਪਰੇ ਹਨ। ਚਾਹੇ ਉਹ ਪ੍ਰਤੱਖਸ਼ ਹਨ ਚਾਹੇ ਅਪ੍ਰਤੱਖਸ਼ ਹਨ। ਕਾਨਪੁਰ ਦੇ ਵਿੱਚ ਇੱਕ ਬੱਚਾ ਹੋਸਪਿਟਲਾਈਜ਼ ਹੋ ਗਿਆ, ਹੁਣ ਪੈਸੇ ਨਹੀਂ ਹਨ ਡਾਕਟਰ ਨੂੰ ਦੇਣੇ ਲਈ, ਹਸਪਤਾਲ ਦਾ ਬਿੱਲ ਚੁਕਾਉਣੇ ਲਈ ਪੈਸੇ ਨਹੀਂ ਹਨ, ਪਰ ਅਰਦਾਸ ਕਰਦਾ ਹੈ ਸਤਿਗੁਰੂ ਸੇਵਾ ਰਾਮ ਜੀ ਦੇ ਚਰਨਾਂ 'ਚ ਕਿ ਮੇਰੀ ਲਾਜਪਤ ਆਪ ਜੀ ਦੇ ਹੱਥ ਵਿੱਚ ਹੈ। ਅਤੇ ਉਹ ਅੰਤਰਜਾਮੀ ਸਤਿਗੁਰੂ ਸਾਡਾ ਮਾਲਕ, ਘੱਟ ਘੱਟ ਦੇ ਦਿਲਾਂ ਦੀ ਜਾਣਨ ਵਾਲਾ, ਕਿਹੜਾ ਚੋਜ ਵਰਤਾਉਂਦਾ ਹੈ ਕਿ ਇੱਕ ਗੁਰਸਿੱਖ ਨੂੰ ਦਰਸ਼ਨ ਦਿੰਦੇ ਹਨ ਕਿ ਜਾ ਸ਼੍ਰੀ ਚੰਦ
ते कुल जितने पैसे पए हन उस जगह ते वो सारे पैसे तू थैली च बंद ते बाबे डेरे चला जा, एक बंदा तेरा इंतजार कर रहा। ओ गुरसिख कानपुर बाबे डेरे बैठा है ते उस गुरसिख नू जड़ा ए दर्शन होए ते उसने फिर अपने उस स्थान तो पैसे कड़े ते गिने नहीं भी थोड़े ने ज्यादा ने कितने हैं जितने हैं और रुमाल च बंदे एक थैले च बंदे ते आके जो कानपुर बाबे डेरे पहुंचया ते वो बंदा अरदासा कर रहा है जोदड़ी कर रहा है ते पाशा मेरी लाजपत टक। जिस वक्त तो माया जितनी सी उसा दित्ती गई कहते जो हॉस्पिटल का बिल पेमेंट होना सी जितनी अमाउंट की डिमांड सी उतने ही पैसे उस निकले। कोई ऐसिया गल्लां सुनने विच कुछ अलौकिक ते करामातां ही लगदियां हैं पर बाणी का फैसला है हर जुग जुग भगत पाया पैज रखदा आया राम आद जुगाद भगतन का राखा उस्तत कर कर दिया। ओ हर जुग दे विच रखदा होया आया है। कोई कहे जी मैं कुछ करदा हां तां निरंकार उसका भरम भी दूर करदा है अहंकार भी मिटांदा है। हरणाकश ते प्रहलाद दी साखी भी आप जी नूं पता है ते धन गुरु रामदास जी के दरबार की और दुख भंजनी साहब की भी साखी आप जी को पता है। जो पट्टी शहर का रहने वाले राजा दुनी चंद जिस दियां एक एक करके चार लड़कियां हो गई हूँ पंडितां नूं पुछदा है वो अपना तरीका दस देन कि इस बारी पुत्र होएगा पंजवीं कुड़ी फिर होर यग रचदा है फिर भी छठी कुड़ी होर यग रचदा है सारे जो तरीके उन्होंने अपना लेंदा है कि इस बार तो जरूर लड़का होएगा उस बार भी हो गई लड़की सतवा ते भरोसा उठ गया परमेश्वर तो कहने कुछ नहीं मन नेगेटिविटी तो अंदर भर गया सत्संग उस शहर दे समाप्त हो गए मंदिर दे दरवाजे बंद करा दिते गए। बाणी कहनी है ना बिन भागा सतसंग ना लभे ते बिन संगत मैल परीजे। जो दरवाजे बंद हो जान हाजरियां बंद हो जान सतसंग दा ज्ञान मिलना शुरू होवे फिर अंदर मैल भरनी शुरू हो जाती। अज तो कुछ समा पहले जड़ा आप पंडितां कोल विद्वाना दे कोल जाके बेनतियां करदा सी आज कहदा है कुछ नहीं मैं ही भगवान हाँ। हर किसी नूं कहदा शहर ते हर कोई हाथ जोड़ देता जी प्रहलाद ने कहा नहीं हम ही नहीं परी के दें दद्दा दाता एक है वो एको मालक है निरंकार। आओ एक बारी फिर प्यार पढ़ लिए तू सब मंगते तू दाता सब मंगते तू दाता इको देवन इको देवन इको देवन इको देवन सब मंगते तू दाता सब मंगते तू दाता।
ਇੱਕ ਨਾਨੋ ਤੁਧ ਐਵੇਂ ਪਾਵਦਾ ਮਾਇਆ ਨਾਲ ਪਿਆਰ ਇੱਕ ਨਾਨੋ ਤੁਧ ਐਵੇਂ ਪਾਵਦਾ ਮਾਇਆ ਨਾਲ ਪਿਆਰ ਗੁਰ ਕੈ ਸ਼ਬਦ ਸਲਾਹੀਐ ਅੰਤਰ ਪ੍ਰੇਮ ਪਿਆਰ ਅੰਤਰ ਪ੍ਰੇਮ ਪਿਆਰ ਅੰਤਰ ਪ੍ਰੇਮ ਪਿਆਰ ਅੰਤਰ ਪ੍ਰੇਮ ਪਿਆਰ ਸਭ ਮੰਗਤੇ ਸਭ ਮੰਗਤੇ ਤੂੰ ਦਾਤਾ ਸਭ ਮੰਗਤੇ ਸਭ ਮੰਗਤੇ ਤੂੰ ਦਾਤਾ ਤੂੰ ਦਾਤਾ ਤੂੰ ਦਾਤਾ ਹੁਣ ਰਾਜਾ ਆਪਣੀ ਬੱਚਿਆਂ ਨੂੰ ਪੁੱਛਦਾ ਹੈ ਦੱਸੋ ਕੌਣ ਦੇਣੇ ਵਾਲਾ ਹੈ ਤੁਹਾਨੂੰ ਇੱਕ ਇੱਕ ਕਰਕੇ ਬੱਚਿਆਂ ਕਹਿੰਦੀਆਂ ਪਿਤਾ ਜੀ ਆਪ ਦੇਣੇ ਵਾਲੇ ਹੋ ਆਪ ਹੀ ਸਾਡੀ ਪ੍ਰਤਪਾਲਣਾ ਕਰਦੇ ਹੋ ਅਤੇ ਛੇ ਬੱਚਿਆਂ ਨੇ ਕਹਿ ਦਿੱਤਾ ਅਤੇ ਸੱਤਵੀਂ ਚੁੱਪ ਰਹੀ ਬੱਚੀਏ ਤੂੰ ਦੱਸ ਕਹਿਣ ਲੱਗੇ ਮੇਰੀਆਂ ਸਾਰੀਆਂ ਭੈਣਾਂ ਝੂਠ ਬੋਲ ਰਹੀਆਂ ਹਨ ਕਹਿਣ ਲੱਗੀ ਪਿਤਾ ਜੀ ਦੇਣੇ ਵਾਲਾ ਇੱਕ ਨਿਰੰਕਾਰ ਹੈ ਇੱਕ ਪਰਮੇਸ਼ਰ ਹੈ ਉਹ ਇੱਕ ਦਾਤਾ ਹੈ ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਉਹ ਇੱਕ ਮਾਲਕ ਹੈ ਕਹਿਣ ਲੱਗੇ ਇਹ ਤੇਰੀਆਂ ਭੈਣਾਂ ਝੂਠ ਬੋਲ ਰਹੀਆਂ ਨੇ ਕਹਿੰਦੇ ਨੇ ਹਾਂ ਕਹਿੰਦੇ ਸੋਚ ਲੈ ਅੱਛੀ ਤਰੀਕੇ 'ਤੇ ਮੈਂ ਤੇਰਾ ਵਿਆਹ ਕਿਸੇ ਗਰੀਬ ਨਾਲ ਕਰਾਂਗਾ ਕਹਿਣ ਜਿਸ ਤਰ੍ਹਾਂ ਤੁਹਾਡੀ ਇੱਛਾ ਉਹ ਉਸ ਖੁਦਾ ਦੀ ਉਸ ਮਾਲਕ ਦੀ ਰੱਬ ਦੀ ਜੋ ਰਜ਼ਾ ਹੋਏਗੀ ਉਹ ਵੀ ਤੁਸੀਂ ਉਸਦੇ ਭਾਣੇ 'ਚ ਹੀ ਕਰੋਗੇ ਬੱਚੀਏ ਤੂੰ ਸੋਚ ਲੈ ਮੈਂ ਹੀ ਤੈਨੂੰ ਸਭ ਕੁਛ ਦੇਣਾ ਹਾਂ ਅਹੰਕਾਰ ਦਾ ਭਰ ਗਿਆ ਉਹ ਰਾਜਾ ਦੁਨੀ ਚੰਦ ਸੇਠ ਦੁਨੀ ਚੰਦ ਕਹੋ ਅਤੇ ਬੱਚੀ ਕਹਿੰਦੀ ਨਹੀਂ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹੈ ਇੱਕ ਮਾਲਕ ਹੈ ਉਹ ਜਿਸ ਦੇ ਰੂਪ ਵਿੱਚ ਵੀ ਮੈਨੂੰ ਦੇਵੇ ਉਸਦੀ ਮਰਜ਼ੀ ਪਰ ਦੇਣੇ ਵਾਲਾ ਉਹ ਇੱਕੋ ਹੀ ਹੈ ਉਹ ਬਿੱਧ ਬੜਾ ਸਕਦਾ ਹੈ ਪਿਤਾ ਜੀ ਉਹ ਬਿੱਧ ਕਿਸੇ ਰੂਪ ਵਿੱਚ ਬੜਾਏ ਕਿਸ ਦੇ ਅੰਦਰ ਬੈਠੇ ਪਰ ਦੇਣੇ ਵਾਲਾ ਨਿਰੰਕਾਰ ਸਤਿਗੁਰੂ ਹੈ ਪਿਤਾ ਸੇਠ ਰਾਜਾ ਦੁਨੀ ਚੰਦ ਨੂੰ ਗੁੱਸਾ ਆਇਆ ਅਤੇ ਬਾਕੀਆਂ ਦਾ ਵਿਆਹ ਤਾਂ ਚੰਗੇ ਘਰਾਂ 'ਚ ਕੀਤਾ ਅਤੇ ਉਸ ਬੱਚੀ ਦਾ ਵਿਆਹ ਕੰਗਲੇ ਨਾਲ ਕਰ ਦਿੱਤਾ ਪਿੰਗਲੇ ਨਾਲ ਕਰ ਦਿੱਤਾ ਗਰੀਬ ਜਿਹੜਾ ਉਹ ਲੱਕੜ ਦੇ ਥੱਲੇ ਪਹੀਏ ਲੱਗੇ ਹੁੰਦੇ ਨੇ ਅਤੇ ਚੌਕੀ 'ਤੇ ਕਿਸਦਾ ਕਿਸਦਾ ਸੜਕ 'ਤੇ ਭਿਖਾਰੀ ਟਾਈਪ ਹੁੰਦਾ ਹੈ ਕਹਿੰਦੇ ਜਾ ਜਿਹੜੇ ਦੇਣੇ ਵਾਲਾ ਪਰਮੇਸ਼ਰ ਹੈ ਤਾਂ ਫਿਰ ਜਾ ਤੂੰ ਮੰਗ ਲੈ ਪਰਮੇਸ਼ਰ ਕੋਲ ਅਤੇ ਉਹ ਬੱਚੀ ਫਿਰ ਅੱਜ ਜਗ੍ਹਾ ਚੱਲਦੀ ਹੈ ਉਸ ਦੇ ਭਾਣੇ ਨੂੰ ਮੰਨਦੇ ਹੋਏ ਮਾਲਕ ਦੇ ਹੁਕਮ ਨੂੰ ਮੰਨਦੇ ਹੋਏ ਕਿ ਜਿਸ ਤਰ੍ਹਾਂ ਉਸਦੀ ਰਜ਼ਾ 'ਤੇ ਪਹੁੰਚ ਜਾਂਦੀ ਹੈ ਧੰਨ ਸਤਿਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਜਿਹੜਾ ਹਲੀ ਹਰਿਮੰਦਰ ਸਾਹਿਬ ਦੇ ਤਰੀਕੇ 'ਤੇ ਸੁਸ਼ੋਭਿਤ ਨਹੀਂ ਹੈ ਪਰ ਪਾਵਨ ਪਵਿੱਤਰ ਸਥਾਨ ਅਤੇ ਜਦੋਂ ਉਸਦਾ ਪਤੀ ਉੱਧਰ ਖੜ੍ਹਾ ਹੈ ਅਤੇ ਉਹ ਕਹਿੰਦੀ ਹੈ ਮੈਂ ਤੁਹਾਡੇ ਲਈ ਕੁਛ ਲੈ ਕੇ ਆਉਂਦੀ ਹਾਂ
ਤੇ ਪਿੱਛੇ ਦੇਖਦਾ ਹੈ ਘਰ ਵਾਲਾ ਕਿ ਬਈ ਇਸ ਅੰਮ੍ਰਿਤ ਸਰੋਵਰ ਵਿੱਚ ਕੀ ਕਰਾਮਾਤ ਹੈ ਕਿ ਕਾਲੇ ਰੰਗ ਦੇ ਕਊਏ ਆਉਂਦੇ ਹਨ ਤੇ ਚਿੱਟੇ ਹੋ ਕੇ ਜਾ ਰਹੇ ਹਨ ਵਾਪਸ। ਆਪਣੀਆਂ ਅੱਖਾਂ ਨਾਲ ਇਤਿਹਾਸਿਕ ਸਾਖੀਆਂ ਲਿਖੀਆਂ ਹੋਈਆਂ ਹਨ। ਕਊਏ ਕਾਲੇ ਹਨ ਤੇ ਵਾਪਸ ਚਿੱਟੇ ਹੋ ਕੇ ਜਾ ਰਹੇ ਹਨ, ਕਹਿਣਾ ਇਹ ਕਰਾਮਾਤ ਇਸ ਜਲ ਦੇ ਵਿੱਚ। ਉਹ ਵੀ ਜਾ ਕੇ ਜਲਦੀ ਜਲਦੀ ਬਿਨਾਂ ਆਪਣੇ ਘਰਵਾਲੀ ਦਾ ਇੰਤਜ਼ਾਰ ਕੀਤੇ ਜਲਦੀ ਜਲਦੀ ਜਾਂਦਾ ਹੈ। ਇੱਕ ਦਰਖਤ ਦਾ ਸਹਾਰਾ ਲੈ ਕੇ ਉਸਦੀ ਤਨਾ ਦਾ ਜੜ ਡੁਬਕੀ ਲਾਉਂਦਾ ਹੈ। ਕਹਿੰਦੇ ਨੇ ਵਾਪਸ ਆਉਂਦਾ ਹੈ ਤਾਂ ਸਰੀਰ ਨਵਾਂ ਨਿਹਰਵਾ ਆਪਣੇ ਸਰੀਰ ਵਾਲੇ ਪਾਸੇ ਦੇਖਦਾ ਹੈ, ਇੱਕਦਮ ਸਰੀਰ ਠੀਕ, ਨਾ ਕੋਈ ਕੋੜ ਹੈ ਨਾ ਕੋਈ ਤਕਲੀਫ ਹੈ। ਹੈਰਾਨ ਰਹਿ ਜਾਂਦਾ ਹੈ। ਇਹ ਉਹੀ ਸਥਾਨ ਹੈ ਜਿਹੜਾ ਦੁੱਖ ਭੰਜਨੀ ਬੇਰੀ ਦੇ ਨਾਂ 'ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੈ ਅਤੇ ਦੁਨੀਆਂ ਦਰਸ਼ਨ ਕਰਕੇ ਲੱਖਾਂ ਦੀ ਤਾਦਾਦ 'ਚ ਰੋਜ਼ ਉੱਧਰ ਹਾਜ਼ਰੀ ਭਰ ਕੇ ਅਤੇ ਸੁੱਖ ਮਾਣਦੇ ਹਨ। ਉਹ ਐਸਾ ਸਥਾਨ ਤਨ ਤਨ ਰਾਮਦਾਸ ਗੁਰ ਜਿਨ ਸਿਰਿਆ ਤਿਨਾ ਸਵਾਰ। ਪੂਰੀ ਹੋਈ ਕਰਾਮਾਤ ਆਪ ਸਿਰਜਨ ਹਾਰੇ ਧਾਰਿਆ। ਹੁਣ ਆਉਂਦਾ ਹੈ ਘਰਵਾਲੀ, ਕਹਿੰਦੀ ਹੈ ਮੇਰਾ ਪਤੀ ਕਿੱਧਰ ਗਿਆ? ਉਹ ਕਹਿੰਦਾ ਜੀ ਮੈਂ ਹੀ ਤੇਰਾ ਪਤੀ ਹਾਂ। ਕਹਿੰਦੇ ਕਿਉਂ ਝੂਠ ਬੋਲਿਓ, ਲੱਗਦਾ ਤੁਸੀਂ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਉਹ ਕਹਿੰਦੇ ਨਹੀਂ ਮੈਂ ਹੀ ਹਾਂ। ਉਸ ਵਕਤ ਜਦੋਂ ਦੋ ਚਾਰ ਪੰਜ ਮਿੰਟ ਗੱਲ ਹੁੰਦੀ ਹੈ, ਉਹ ਰੁਦਨ ਕਰਦੀ, ਕਹਿੰਦੇ ਮੇਰਾ ਹੱਥ ਵਾਲੇ ਪਾਸੇ ਵੇਖ, ਇਹ ਹੱਥ ਮੇਰਾ ਬਾਹਰ ਸੀ। ਜਿਹੜੀਆਂ ਉਸਨੇ ਪੇੜ ਦਾ ਸਹਾਰਾ ਲਿੱਤਾ ਸੀ, ਕਹਿੰਦੇ ਹੁਣ ਵੇਖ ਮੈਂ ਤੇਰੇ ਸਾਹਮਣੇ ਇਸ ਨੂੰ ਪਾਉਂਦਾ ਹਾਂ, ਤੂੰ ਆਪ ਉਸ ਮਾਲਕ ਦੀਆਂ ਬਰਕਤਾਂ ਦੇਖ। ਅਤੇ ਜਿਸ ਵਕਤ ਉਹ ਹੱਥ ਪਾਉਂਦੇ ਹਨ ਤਾਂ ਉਹੀ ਹੱਥ ਫਿਰ ਨਵਾਂ ਨਿਰੋਵਾ ਬਾਹਰ ਨਿਕਲਦਾ ਹੈ ਅਤੇ ਉਸਨੂੰ ਭਰੋਸਾ ਹੋ ਜਾਂਦਾ ਕਿ ਇਹੀ ਮੇਰਾ ਘਰ ਵਾਲਾ। ਇਹ ਹੈ ਸਤਿਗੁਰਾਂ ਦੇ ਸਥਾਨ 'ਤੇ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ। ਉਹ ਸਰੋਵਰ ਇੱਕ ਉਧਰ ਦੁੱਖ ਭੰਜਨੀ ਬੇਰੀ ਹੈ, ਇੱਕ ਇਹ ਸਥਾਨ ਦੁੱਖ ਭੰਜਨੀ ਸਾਹਿਬ। ਉਹੀ ਬਖਸ਼ਿਸ਼ਾਂ ਚੱਲੀਆਂ ਆ ਰਹੀਆਂ ਹਨ। ਇਸ ਸਥਾਨ ਨੂੰ ਵੀ ਸਾਹਿਬ ਸੰਤ ਮਾਤਾ ਜੀ ਨੇ ਸਾਡੇ ਲਈ ਦੁੱਖ ਭੰਜਨੀ ਸਾਹਿਬ ਦਾ ਨਾਂ ਦਿੱਤਾ, ਕਿਉਂਕਿ ਇਹ ਘਰ ਗੁਪਤ ਹੈ ਅਤੇ ਫਿਰ ਇਹ ਗੁਪਤ ਰੂਪ ਵਿੱਚ ਹੀ ਹੈ, ਉਹ ਸੰਸਾਰ ਦੇ ਲਈ ਹੈ। ਅਤੇ ਇਹ ਉਹ ਵਿਛੜੇ ਹੋਏ ਜੋ ਸਤਿਗੁਰੂ ਸੇਵਾ ਰਾਮ ਜੀ ਦੇ ਜਿਨ੍ਹਾਂ ਨੂੰ ਬਖਸ਼ਿਸ਼ਾਂ ਪ੍ਰਾਪਤ ਹੋਈਆਂ, ਇੱਧਰ ਆ ਕੇ ਉਹ ਗੁਪਤੀ ਜੀਵ ਆ ਕੇ ਇਸ਼ਨਾਨ ਕਰਕੇ ਮੌਜਾਂ ਮਾਣਦੇ ਹਨ, ਜਿਨ੍ਹਾਂ ਨੇ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਸਮਰਪਣ ਦੇ ਨਾਲ, ਭਰੋਸੇ ਦੇ ਨਾਲ ਗੁਰੂ ਚਰਣਾਂ 'ਚ ਆ ਕੇ ਨਮਸਕਾਰ ਕੀਤੀ, ਉਹ ਫਿਰ ਤਰ ਗਏ। ਅਤੇ ਜਿਨ੍ਹਾਂ ਨੇ ਸਿਆਣਪਾਂ ਕੀਤੀਆਂ, ਪਰ ਬਾਣੀ ਕਹਿੰਦੀਆਂ ਨਾਲ ਇਆਣੇ ਦੋਸਤੀ ਵਡਾ ਰੂਸ ਉਹਨੇ ਪਾਣੀ ਅੰਦਰ ਲੀਕ ਦਿਓ ਇਸ ਦਾ ਥਾਂ ਨਾ ਦਿਓ। ਇਆਣਾ ਕਹਿੰਦੇ ਹਨ ਜਿਸ ਨੂੰ ਸਮਝ ਘੱਟ ਹੋਵੇ ਉਸਨੂੰ ਮੂਰਖ ਵੀ ਕਹਿ ਸਕਦੇ ਹੋ। ਜਿਹੜਾ ਪਹਿਲੇ ਬੋਲਦਾ ਹੈ ਸੋਚਦਾ ਬਾਅਦ ਵਿੱਚ ਹੈ ਮੂਰਖ। ਪਹਿਲੇ ਮੂੰਹ ਦੀ ਗੱਲ ਹੈ ਕਿ ਸਮਝ ਨਹੀਂ ਆਉਂਦੀ ਕੀ ਬੋਲਣਾ ਹੈ। ਐਸੇ ਬੰਦੇ ਨਾਲ ਕਹਿੰਦੇ ਜਿਹੜਾ ਦੋਸਤੀ ਕਰੇ ਮੂਰਖ ਦੇ ਨਾਲ, ਉਹ ਤੁਹਾਨੂੰ ਕੀ ਗਿਆਨ ਦੇਗਾ? ਉਹ ਤਾਂ ਹੋਰ ਤੁਹਾਨੂੰ ਗਲਤ ਰਸਤੇ ਦੇ ਪਾਸੇ ਪਾ ਦੇਗਾ। ਕਹਿੰਦੇ ਮੂਰਖ ਦੋਸਤ ਕਰਨੇ ਕੋਲ ਤਾਂ ਸਮਝਦਾਰ ਦੁਸ਼ਮਣ ਚੰਗਾ ਹੈ। ਵੱਡਾ ਰੂਸ ਉਹ ਆਪਣੇ ਤੋਂ ਵੱਡਿਆਂ ਦੇ ਨਾਲ ਜਿਨ੍ਹਾਂ ਨੇ ਪਿਆਰ ਲਗਾਇਆ, ਜਿਹੜੇ ਸਾਡੇ ਕੋਲ ਉੱਤੇ ਦੇ ਹਨ। ਕਿ ਪਾਣੀ ਅੰਦਰ ਲੀਕ ਜਿਉਂ ਤਿਸ ਦਾ ਥਾਂ। ਜਲ ਦੇ ਅੰਦਰ ਕੋਈ ਲੀਕ, ਕੋਈ ਲਾਈਨ ਪਾਵੇ ਤਾਂ ਉਸ ਕਿਤਨੀ ਦੇਰ ਰੁਕੇਗੀ? ਉਹ ਰੁਕ ਹੀ ਨਹੀਂ ਸਕਦੀ।
ਨਾਲ ਆਣੇ ਦੋਸਤੀ ਵੱਡਾ ਰੂਸੀਓਂ ਪਾਣੀ ਅੰਦਰ ਲੀਕ ਦਿਓ ਤਿਸਦਾ ਥਾਉਣ ਤਿਉਂ ਹੋਏ ਆਣਾ ਕਰੇ ਕੰਮ ਆਣ ਨਾ ਸਕੇ ਰਾਸ ਜੇ ਇੱਕ ਅੱਧ ਚੰਗੀ ਕਰੇ ਦੂਜੀ ਵੀ ਵੈਰਾਸ ਸਾਡੀ ਉਹੀ ਅਵਸਥਾ ਹੈ ਅਸੀਂ ਹਰ ਵੇਲੇ ਗਲਤੀਆਂ ਕੱਢਦੇ ਰਹਿੰਦੇ ਹਾਂ ਕਿਉਂਕਿ ਗੁਰੂ ਵਾਲੀ ਮਤ ਅਸਾਂ ਨੇ ਧਾਰਨ ਹਾਲੇ ਤੱਕ ਨਹੀਂ ਕੀਤੀ ਪਰ ਜਿੰਨੀ ਸੇਵਿਆ ਤਿੰਨੀ ਸੁੱਖ ਪਾਇਆ ਗੁਰਮਤੀ ਵਿਚਾਰ ਜਿਨ੍ਹਾਂ ਨੇ ਗੁਰੂ ਦੀ ਮਤ ਲੈ ਕੇ ਗੁਰੂ ਦੇ ਵਚਨਾਂ 'ਤੇ ਚੱਲ ਕੇ ਉਸ ਮਾਲਕ ਨੂੰ ਧਿਆਇਆ ਹੈ ਉਹਨਾਂ ਨੇ ਸੁੱਖ ਪ੍ਰਾਪਤ ਕੀਤਾ ਹੈ ਇਕਨਾ ਨੂੰ ਤੁਦ ਐਵੇਂ ਭਾਉਂਦਾ ਮਾਇਆ ਨਾਲ ਪਿਆਰ ਅਤੇ ਗੁਰ ਕੇ ਸ਼ਬਦ ਸਲਾਹੀ ਹੈ ਅੰਤਰ ਪ੍ਰੇਮ ਪਿਆਰ ਵਿਣ ਪ੍ਰੀਤੀ ਭਗਤ ਨਾ ਹੋਵੇ ਅਤੇ ਵਿਣ ਸਤਿਗੁਰ ਨਾ ਲੱਗੇ ਪਿਆਰ ਪਿਆ ਪ੍ਰੀਤ ਜਿਹੜੀ ਹੈ ਉਹ ਭਗਤੀ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਪਰਮੇਸ਼ਰ ਦੇ ਨਾਲ ਪਿਆਰ ਕਰੀਏ ਮੂੰਹ ਲਾਲਨ ਚੋਂ ਪ੍ਰੀਤ ਬਣੀ ਤੋਰੀ ਨਾ ਟੂਟੈ ਛੋਰੀ ਨਾ ਛੂਟੈ ਐਸੀ ਮਨ ਐਸੀ ਪ੍ਰੀਤ ਕਰੋ ਮਨ ਮੇਰੇ ਆਠ ਪੈਰ ਪ੍ਰਭ ਜਾਣੋ ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਭ ਪਿਆ ਭਗਤੀ ਤਾਂ ਹੀ ਹੋਏਗੀ ਜੇ ਅਸੀਂ ਸਤਿਗੁਰੂ ਦੇ ਨਾਲ ਪ੍ਰੇਮ ਕਰੀਏ ਅਤੇ ਪਿਆਰ ਵੀ ਤਾਂ ਹੀ ਹੋ ਸਕਦਾ ਹੈ ਜੇ ਪੂਰਾ ਸਤਿਗੁਰੂ ਸਾਡੇ ਸਿਰ 'ਤੇ ਹੋਵੇ ਸਤਿਗੁਰੂ ਸਾਡੇ ਸਿਰ 'ਤੇ ਹੁੰਦਾ ਹੈ ਫਿਰ ਉਹ ਪਿਆਰ ਅਤੇ ਪ੍ਰੇਮ ਉਤਪੰਨ ਹੁੰਦਾ ਹੈ ਅਤੇ ਫਿਰ ਭਗਤੀ ਦੀ ਵੀ ਪ੍ਰਾਪਤੀ ਹੁੰਦੀ ਹੈ ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ ਕਿ ਸਾਡੇ ਕਿਤਨੇ ਉੱਚੇ ਭਾਗ ਹਨ ਕਿ ਸਾਨੂੰ ਸਤਿਗੁਰੂ ਸੇਵਾ ਰਾਮ ਜੀ ਆਪ ਮਾਲਕ ਨਿਰੰਕਾਰ ਦਾ ਸਰੂਪ ਉਹਨਾਂ ਦੀ ਛਤਰ ਛਾਇਆ ਵਿੱਚ ਅਸਾਂ ਨੇ ਜਿਹੜੀ ਹੈ ਸਮੇਂ ਵੀ ਬਿਤਾਇਆ ਬਖਸ਼ਿਸ਼ਾਂ ਵੀ ਪ੍ਰਾਪਤ ਕੀਤੀਆਂ ਅਤੇ ਹੁਣ ਸਮਾਂ ਆਇਆ ਹੈ ਕਿ ਉਹਨਾਂ ਦੇ ਅਸੀਂ ਗੁਣ ਵੀ ਗਾਈਏ ਉਹਨਾਂ ਦੀਆਂ ਰਹਿਮਤਾਂ ਨੂੰ ਅਸੀਂ ਯਾਦ ਕਰੀਏ ਤੂੰ ਪ੍ਰਭ ਸਭ ਤੁਧ ਸੇਵਦੇ ਇੱਕ ਢਾਡੀ ਕਰੇ ਪੁਕਾਰ ਦੇਹੇ ਦਾਨ ਸੰਤੋਖੀਆ ਸੱਚਾ ਨਾਮ ਮਿਲੇ ਆਧਾਰ ਉਸ ਮਾਲਕ ਦੇ ਚਰਣਾਂ ਜੁੜ ਜਾਈਏ ਉਸ ਕੋਲ ਇੱਕ ਸੰਤੋਖ ਦਾ ਦਾਨ ਨਾਮ ਦਾਨ ਇਹ ਅਸੀਂ ਆ ਕੇ ਪ੍ਰਾਪਤ ਕਰੀਏ ਕਿਉਂਕਿ ਸੰਸਾਰ ਦੀਆਂ ਜਿਤਨੀਆਂ ਵਸਤੂਆਂ ਹਨ ਆਪ ਸਭ ਨੂੰ ਪਤਾ ਹੈ ਇਹਨਾਂ ਦੇ ਅੰਦਰ ਸੁੱਖ ਹੋ ਸਕਦਾ ਹੈ ਪਰ ਆਨੰਦ ਨਹੀਂ ਹੋ ਸਕਦਾ ਆਨੰਦ ਜਿਹੜਾ ਹੈ ਉਹ ਗੁਰੂ ਕੋਲ ਹੀ ਪ੍ਰਾਪਤ ਹੁੰਦਾ ਹੈ ਇਹ ਦਾਤ ਉਸ ਦੇ ਹੱਥ ਵਿੱਚ ਹੀ ਹੈ ਜਦੋਂ ਉਹ ਸਾਡੇ ਨਾਲ ਹੋਏਗਾ ਫਿਰ ਉਹ ਸੰਸਾਰ ਦੀਆਂ ਜਿਹੜੀਆਂ ਵਸਤੂਆਂ ਹਨ ਉਹ ਸਾਨੂੰ ਆਨੰਦ ਦੇਣਗੇ ਇਸੇ ਲਈ ਸਤਿਗੁਰੂ ਕੋਲ ਕੋਈ ਬੇਨਤੀ ਕਰਦਾ ਹੈ ਨਾ ਅਤੇ ਕਹਿੰਦੇ ਨੇ ਬਸ ਉਹ ਮਾਲਕ ਜਾਣਦਾ ਹੈ ਕਿ ਕਿਸ ਕੰਮ ਇਸ ਦੇ ਲਈ ਭਲਾ ਹੈ ਅਤੇ ਕਿਸ ਲਈ ਨਹੀਂ ਇਸ ਲਈ ਕਹਿੰਦੇ ਨੇ ਸਤਿਗੁਰੂ ਅੱਗੇ ਵਾਰ ਵਾਰ ਬੇਨਤੀ ਜਿੱਦ ਨਹੀਂ ਕਰਨੀ ਚਾਹੀਦੀ ਕਿਉਂਕਿ ਜਿੱਦ ਕਰਕੇ ਜਦੋਂ ਕੋਈ ਚੀਜ਼ ਸਤਿਗੁਰੂ ਦਿੰਦਾ ਹੈ ਉਹ ਤੁਹਾਡੀ ਇੱਛਾ ਹੁੰਦੀ ਹੈ ਸਤਿਗੁਰੂ ਦੀ ਨਹੀਂ ਸਤਿਗੁਰੂ ਕੋਲ ਤਾਂ ਬਖਸ਼ਿਸ਼ ਪ੍ਰਾਪਤ ਕਰਨੀ ਹੈ ਜਦੋਂ ਤਰੁੱਟ ਕੇ ਦਿੰਦਾ ਹੈ ਉਹ ਫਿਰ ਖੁਸ਼ੀਆਂ ਹੀ ਖੁਸ਼ੀਆਂ ਹੁੰਦੀਆਂ ਹਨ ਖੇੜੇ ਹੀ ਖੇੜੇ ਹੁੰਦੇ ਹਨ ਆਨੰਦ ਹੀ ਆਨੰਦ ਹੁੰਦਾ ਹੈ ਇੱਕ ਸੜਕ 'ਤੇ ਆਮ ਭਿਖਾਰੀ ਵੀ ਤੁਹਾਡੇ ਕੋਲ ਕੁਛ ਮੰਗਦਾ ਹੈ ਅਸੀਂ ਪਹਿਲੇ ਤਾਂ ਭਿਖਾਰੀ ਨੂੰ ਅੱਛੀ ਨਿਗਾਹ ਨਾਲ ਨਹੀਂ ਤੱਕਦੇ ਪਰ ਉਸਦਾ ਕੰਮ ਹੈ ਮੰਗਣਾ ਅਤੇ ਸੰਸਾਰ ਦਾ ਕੰਮ ਹੈ ਦੇਣਾ ਪਰ ਜਦੋਂ ਜਿੱਦ ਕਰਨ ਲੱਗਦਾ ਹੈ ਤਾਂ ਤੁਹਾਡਾ ਮਨ ਵੀ ਨਾਰਾਜ਼ ਹੁੰਦਾ ਕਿਉਂ ਇਹ ਪਰੇਸ਼ਾਨ ਕਰਦਾ ਅਸੀਂ ਵੀ ਗੁਰੂ ਕੋਲ ਤਰੀਕੇ ਨਾਲ ਮੰਗੀਏ ਮੰਗਣਾ ਹੈ ਕਿਉਂਕਿ ਹੋਰ ਕਿੱਧਰ ਜਾਵਾਂਗੇ ਪਰ ਜਿੱਦ ਨਾ ਕਰੀਏ
अरदास करिए सच्चे पातशाह मेरी इच्छा है आप जी कृपा करो बाकी जिस तरह आप जी नूं मंजूर हो अगर ये चीज मेरे भागां च नहीं तां मैनूं पाणा मनण दा बल बख्शो ये संतोख भी मेरे हिरदे च आप जी बख्शना। उसके खजाने तो हमेशा भरे उन्हों दे जा रहा है दे जा रहा है दे जा रहा है। बाणी तो कहनी मांगना मांगन निका हर जस गुरते मांगना ये हर जस गुरते मांगने दे विच एक बड़ा वड्डी रमज है। हरी दा जस तुसी मंगोगे ना साढ़े वड्डे बजुर्ग समझांदे सन जे परमेश्वर को ए दात मंग लोगे तो सारे सुख ऑटोमेटिकली मिल जाएंगे क्योंकि हरी दा जस ता ओही गाएगा जड़ा बेफिक्र होके बैठा है जिसे काम हो रहे हैं जड़ा शुकराना कर रहा है। चिंता भी तो हरी दे जस नहीं गाए जा सकते वो तो मूँह तो गाए जा सकते अंदरों तो नहीं गाए जा सकते। जे तुहानू हरी जस गाने दा मिल गया आशीर्वाद तो फिर समझ लो सारे काम तुहाडे आपणे आप हो गए। हरी दे जस तो गावांगे तां जो परमेश्वर काम साडे होणगे तां मांगना मांगन निका हर जस गुरते गुरु चरण च असीं आए हाँ सतगुरु बख्शिश करन अपने मिठे मिठे वचना द्वारा संगतां नूं निहाल करन। आओ सारे प्यार नाल ये पंक्तियां फिर पढ़ लईए क्योंकि असां ने उस मालक को लिए सब कुछ लेना है संसार च भी रहना है। हुण संसार दे तां सारे सुख चाहिए हन पर साडी समझ बहुत बहुत छोटी है बहुत छोटी है। तू समरथ वड़ा मेरी मत थोरी राम पाले अकिरत कणा पूरन दृष्ट तेरी राम साड़ी मत बहुत छोटी तू सुल्तान कहा हो मियाँ तेरी कवन वड़ाई जो तू देह सो कहा स्वामी मैं मूर्ख कहना चाहिए। असी तो कुछ एक अखर भी उस मालक दे उस्तत च नहीं कह सकते वो इतना वड्डा है इतना वड्डा वड्डो वड्डा अपार तेरा मर्तबा। उस मालक दे निगी गोदी च बैठिया जिन्होंने जो दाता मंगियां क्योंकि जितड़े फल मन बाछिए जितड़े सतगुरु सतगुरां को जिसने जो प्यार दे नाल भरोसे दे नाल मंग मंगी ते सतगुरां ने पूरी की। एक तरफ असी दुनी चंदी साखी कर रहे से ते सतगुरु सेवा राम जी दी ओ बख्शे जो साढ़े घर सी साढ़े वड्डे भ्राता खुशबीर सिंह बत्रा जी दे नाल हुई कि तीन बच्चियां हो गई एक एक करके। हुण मन विच तां आस है पर हिम्मत नहीं पै रही कहने दी कि भी बच्चा ते सतगुरु भगवान दास जी दा ज्योति जोत गुरपुरब ते रात 6 तरीक दी ते बच्ची एक बीमार हो गई ते चले गए कमरे विच छज्जू मल दी धर्मशाला दे विच कि सच्चे पातशाह जी वेखो ना ई बच्ची नूं ते सतगुरु जी अपने किसी काम ते आए सन। ओ बच्ची बुखार विच है इन्हां दा मन है बच्ची नूं ये दवाई दसन ते मैं अपनी सेवा जुड़ जावां ध्यान सेवा वाले पास ही है पर बच्ची नूं चूके माता लेके आए कि भई बच्ची बीमार है मैं की करा तुसी महाराज जी कोल पुछो केड़ी दवाई दईए क्योंकि तो असी तां पल पल ते साहिब महाराज जी नूं तकलीफ देंदे हां। ये दोबारा कहण लगे तिबारा कहण लगे तीसरी बारी सतगुरु सेवा राम जी कहते की कुड़ियां कुड़ियां कर रहा है असी तेरे वास्ते मुंडे की सोच रहे ते सत्कार योग भैन लवली दीदी उधर खड़े सन वो एकदम समझ गए इन्हों का माइंड नहीं काम किया बोले ले सतगुरु जी आ गए त्रुट पैन का समय आ गया है मथा टेक घरवाली नूं भी नाल बुलाओ। दोनों ने मथा टेकिया ते सतगुरां ने आशीर्वाद दिता अगले साल घर बच्चा आ गया लड़का। तो जो आए सतगुरु जी कह लगे इसका नाम भी असी रौनक सिंह रखा त्रुट के जो बख्शिश करता है तो फिर उसका फल भी अच्छा होता है।
ਧੰਨ ਧੰਨ ਸਤਿਗੁਰੂ ਸੇਵਾ ਰਾਮ ਸਾਹਿਬ ਆਪ ਜੀ ਦੀ ਸਦਾਈ। ਇੱਕ ਨਹੀਂ ਹਜ਼ਾਰਾਂ ਸਾਖੀਆਂ ਹਨ ਸਤਿਗੁਰਾਂ ਦੀਆਂ, ਹਰ ਇੱਕ ਨੂੰ ਪਤਾ ਹੈ ਉਹ ਮਾਲਕ ਬਖਸ਼ਿਸ਼ਾਂ ਦਾ ਖਜ਼ਾਨਾ ਜਿਸ ਦੀ ਗੋਦ 'ਚ ਅਸੀਂ ਬੈਠੇ ਹਾਂ। ਅਸੀਂ ਇੱਧਰ ਕਿਸ ਤਰ੍ਹਾਂ ਉਹ ਰਹਿਮਤ ਕਰ ਰਿਹਾ ਹੈ, ਆਪਣੇ ਹਾਜ਼ਰ ਸਤਿਗੁਰਾਂ ਕੋਲ ਵਚਨ ਸਰਵਨ ਕਰੀਏ। ਇੱਕ ਵਾਰੀ ਪਿਆਰ ਨਾਲ ਇਹ ਪੜ੍ਹ ਲਈਏ, ਫਿਰ ਅੱਗੇ। ਸਭ ਮੰਗਤੇ ਤੂੰ ਦਾਤਾ, ਸਭ ਮੰਗਤੇ ਤੂੰ ਦਾਤਾ। ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ। ਸਭ ਮੰਗਤੇ ਤੂੰ ਦਾਤਾ, ਸਭ ਮੰਗਤੇ ਤੂੰ ਦਾਤਾ। ਤੂੰ ਪ੍ਰਭ ਸਭ ਤੁਧ ਸੇਵਦੇ, ਇੱਕ ਢਾਡੀ ਕਰੇ ਪੁਕਾਰ। ਤੂੰ ਪ੍ਰਭ ਸਭ ਤੁਧ ਸੇਵਦੇ, ਇੱਕ ਢਾਡੀ ਕਰੇ ਪੁਕਾਰ। ਦੇਹ ਦਾਨ ਸੰਤੋਖਿਆ, ਸੱਚਾ ਨਾਮ ਮਿਲਿਆ ਆਧਾਰ। ਦੇਹ ਦਾਨ ਸੱਚਾ ਨਾਮ ਮਿਲੇ ਆਧਾਰ, ਸੱਚਾ ਨਾਮ ਮਿਲੇ ਆਧਾਰ, ਸੱਚਾ ਨਾਮ ਮਿਲੇ ਆਧਾਰ। ਸਭ ਮੰਗਤੇ ਸਭ ਮੰਗਤੇ ਤੂੰ ਦਾਤਾ। ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ, ਸਤਿਗੁਰੂ ਸੇਵਾ ਰਾਮ ਸਾਹਿਬ ਆਪ ਜੀ ਦੀ ਸਦਾਈ। ਧੰਨ ਧੰਨ ਸਾਹਿਬ ਸੰਤ ਮਾਤਾ ਜੀ ਆਪ ਜੀ ਨੂੰ ਕੋਟ ਕੋਟ ਨਮਸਕਾਰ। ਬੇਨਤੀ ਕਰਾਂਗਾ ਸਤਿਕਾਰਯੋਗ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣੇ ਮਿੱਠੇ ਮਿੱਠੇ ਵਚਨ ਸਮਝਾਉਣੀ ਵਾਲੇ ਆਸ਼ੀਰਵਾਦ ਵਾਲੇ ਸੰਗਤਾਂ ਨੂੰ ਸ਼ਰਵਨ ਕਰਾਂ।